गुरु साहब जी दे सामने आके कहन लगा, महाराज जे तुसी श्री हरकृष्ण साहब जी दे तां भगवान कृष्ण जी ने ते गीता उचारण कीती है, आप जी उस दे अर्थ ही कर दिओ। सतगुरु जी कहन लगे, पंडित जी मनुख किसे धर्म ग्रंथ नूं पढ़ लैण जां उस दे अर्थ याद कर लवे जां उस नूं जुबानी भी कंठ क्यों ना कर लवे, कोई औखी भाषा सिख लवे, उस नाल महान नहीं हो जांदा है। उस विच चंगे गुण नहीं हन, मिठी बोली, चंगा विहार, सहनशीलता, निम्रता ही धर्मी होण दे प्रतीक हन। हजूर फरमाउंदे ने, चतर सियाणा सुगड़ सोए जिन तजिया अभिमान। हजूर उस नूं विद्वान ते पढ़िया मानदे हन, सच्ची पट्टी सच मन पढ़िया शब्द सो सार, नानक सो पढ़िया सो पंडित बीना जिस राम नाम गढ़हार। गुरु हरकृष्ण साहब जी कहन लगे, पंडित जी तुसी गुरु नानक साहब दे घर दी अजमैश करना चाहते हो, पहला भी तुहाडे वर्गे सैकड़े जोगियां नाथां मुल्लां काजियां पंडतां ने मोह दी खादी सी, कदे भी सियाणे ते समझदार जिदा नहीं करदे, किसे दी परख नहीं करदे, हमेशा मनुख नूं परख ते अपनी ही करनी चाहीदी है, दूसरियां नूं परखण वाले सारी जिंदगी भर ही भटकदे रहिंदे हन। हां हां करत नहीं सच पाई है, हौ मैं जाए परम पद पाई है। चंगी ते गल है कि मनुख जिन्ना पढ़े जिन्ना नाम जपे ओ ओना ही शांत हो जावे, उस विच सहज आ जावे, उसका हंकार मर जावे, पर हो इस दे उल्ट रहा है, सगों हंकार नाल मनुख भर जांदा है। वह मूह भावें ना भी कुछ कवे पर उस दे बोलन बैठन तुरन फिरन उस दे हाव भाव तो ही हंकार साफ नजरी आउंदा है। लाल चंद पंडित अंदरों ते फरेब कर रहा सी पर सिखां दे डंडियां तो डरदा जबानों बड़ा मिठा बोल रहा सी। सतगुरु जी उस दी सारी दिल दी गल नूं समझ रहे सन। कहन लगे, पंडित जी जे असी गीता दे अर्थ कर भी दईए तां तुहाडे मन दी तसली नहीं होएगी, तुसी सदा ही सोचोगे कि तगड़े घर दे लड़के सन अर्थ किते सिख ले होणगे, क्योंकि शंकावादी दा शंका बड़ा औखा मिटदा है। पर तू गुरु नानक साहब दे घर दियां वडियाईयां नूं नहीं जाणदा। पंडित लाल चंद कहन लगा, जी मैं कुछ गल नूं समझिया नहीं कि तुसी कहना की चाहुंदे हो। गुरदेव हस के कहन लगे, पंडित जी तुसी तां कहिंदे हो इस गीता दे अर्थ असी कर दईए, ਇਹ ਤਾਂ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਬੈਠਿਆਂ ਸਿੱਖਾਂ ਵਿੱਚੋਂ ਕੋਈ ਸਿੱਖ ਵੀ ਇਸ ਦੇ ਅਰਥ ਕਰ ਸਕਦਾ ਹੈ। ਪੰਡਿਤ ਲਾਲ ਚੰਦ ਜੋ ਗੀਤਾ ਦੇ ਅਰਥ ਸਿੱਖ ਕੇ ਆਪਣੇ ਆਪ ਨੂੰ ਬਹੁਤ ਮਹਾਨ ਸਮਝਦਾ ਸੀ, ਬੜਾ ਦੁਖੀ ਹੋਇਆ, ਉਸ ਦੇ ਹੰਕਾਰ ਨੂੰ ਕਰਾਰੀ ਸੱਟ ਵੱਜੀ। ਲਾਲ ਚੰਦ ਕਹਿਣ ਲੱਗਾ, ਜੀ ਇਹ ਕਿਵੇਂ ਹੋ ਸਕਦਾ। ਹਜ਼ੂਰ ਕਹਿਣ ਲੱਗੇ, ਪੰਡਿਤ ਜੀ ਕਰਨ करावण तां गुरु नानक साहब जी ने, जे होर भी कोई मनुख होवे तां उस कोलों भी इस गीता दे अर्थ करवा सकदे आं, जेड़ा भी तू कहेगा जिन्नू भी चाहेगा उन्नू लै आ, गीता दे अर्थ असी उस कोलों ही करवा देंगे, मेरे हजूर पातशाह इउं कह रहे ने जी। ना लैणा ना धुंधला ना भगवाना कच, नानक लालो लाल है सच्चे रता सच। अठवें गुरु जी एदा कहिंदे बोल के, गल सुन लाल चंदा कन खोल के, गल सुन लाल चंदा कन खोल के। इक वारी गल तैनू समझा दिए, जीदे कोलो आखे अर्थ करा दिए, जीदे कोलो आखे अर्थ करा दिए। चौराए तू कारणी परेख पंडता,
सानू भोरा पार नी हर एक पंडता सानू भोरा पार नी हर एक पंडता दूए थां तो पानी उच्चे नूं वगा दिए जिहदे कोल आख अरथ करा दिए जिहदे कोल आख अरथ करा दिए सोचेगा यार थे ना सिखे होणगे सोचेगा अर्थ ना सिखे होणगे तगड़े घरां दे पढ़े लिखे होणगे तगड़े घरां दे पढ़े लिखे होणगे तेरे मन वाला भरम मटा दिए तेरे मन वाला भरम मटा दिए जिहदे कोल आख अरथ करा दिए जिहदे कोल आख अरथ करा दिए जिहदे शीश उत्ते असीं छटी लावांगे ओ गीता दे अरथ उस तों करावांगे ओ गीता दे अरथ उस तों करावांगे जिहदे अख सुत्ते करम जगा दिए जिहदे कोल आख अरथ करा दिए जिहदे कोल आख अरथ करा दिए लग दियां चार तू जमातां पढ़ियां लग दियां चार तू जमातां पढ़ियां लगा गुरु घर ना करन अड़ियां लगा गुरु घर ना करन अड़ियां तेरे हंकार वाला पारा ला दिए कहिंदे तेरे हंकार वाला पारा ला दिए जिहदे कोल आख अरथ करा दिए जिहदे कोल आख अरथ करा दिए तेरा हंकार मिट्टी च मलावांगे करके निसल चंगी तरह टावांगे करके निसल चंगी तरह टावांगे नी जेड़ा मजा ओ चखा दिए जिहदे कोल आख अरथ करा दिए जिहदे कोल आख अरथ करा दिए इन्ने आज जेड़ा आख दस बोल के ओ इन्ने आज जेड़ा आख दस बोल के होर भी ले आउणा ते कोई लै टोल के होर भी ले आउणा है ते लै टोल के कवी जे होवे बोलण लगा दिए जिहदे कोल आख अरथ करा दिए जिहदे कोल आख अरथ करा दिए नानक गुरु दा बड़ा उच्चा घर है एवें ना तू समझी ममूली दर है एवें ना तू जान ली ममूली दर है अज तेनू नवा कृष्मा बखा दिए जिहदे कोल आख अरथ करा दिए जिहदे कोल आख अरथ करा दिए नीवें दलबीर सिंघा तर जांदे ने नीवें दलबीर सिंघा तर जांदे ने बहुते हंकारी जेड़े मर जांदे ने ओ बहुते हंकारी जेड़े मर जांदे ने ओ निर्मला ए गल खोल के सुना दिए जिहदे कोल आख अरथ करा दिए जिहदे कोल आख अरथ करा दिए गुरु साहब ने कहा पंडित जी जे गुरु नानक साहब दे घर दी कृपा होवे ते कोई भी गीता दे अर्थ कर सकदा है। पंडित लाल चंद गुरु साहब जी तो ए गल्लां सुन के बड़ा दुखी ते भरिया पीता घर वल नूं तुर पिया। मन विच व्यंता बनाउंदा गया कि ओह किवें करे। ओह दसना चाहुंदा सी कि ओह भी कोई खास चीज है, भावें हर मनुख दा ही ऐसा सुभा है। ओ अपना रोब दुआब कायम रखना चाहुंदा सी। मनुख जिन्नी विद्या हासिल करके ओ दूसरे नू हराउण जां नीवां विखाउण ते जोर विखाउंदा है। जे किते दूसरे नू समझाउण ते उच्चा चुकण ते ओ जोर लगा देवे तां धरती सचमुच स्वर्ग वर्गी बन सकदी है। श्री गुरु ग्रंथ साहिब जी विच
ਮਨੁੱਖ ਨੂੰ ਨਿਮਰਤਾ ਪ੍ਰੇਮ ਸਿਆਣਪ ਦਾ ਹੀ ਉਪਦੇਸ਼ ਹੈ। ਪੰਡਿਤ ਨੇ ਹੁਣ ਗੀਤਾ ਨੂੰ ਲਿਆ ਤੇ ਤੁਰ ਪਿਆ ਗੁਰੂ ਦਰਬਾਰ ਵੱਲ। ਰਸਤੇ ਵਿੱਚ ਉਸਨੂੰ ਇੱਕ ਛੱਜੂ ਨਾਮ ਦਾ ਝੀਵਰ ਜਾਤੀ ਦਾ ਜੋ ਥੋੜਾ ਬੋਲਾ ਤੇ ਗੁੰਗਾ ਵੀ ਸੀ, ਪੰਡਿਤ ਨੇ ਇਕਦਮ ਮਨ ਵਿੱਚ ਸੋਚਿਆ, ਸ਼ਰਾਰਤੀ ਮਨ ਕਹਿਣ ਲੱਗਾ, ਆਪਾਂ ਇਸ ਨੂੰ ਲੈ ਚੱਲਦੇ ਹਾਂ ਕਿਉਂਕਿ ਗੁਰੂ ਸਾਹਿਬ ਕਹਿੰਦੇ ਸੀ ਕੋਈ ਵੀ ਹੋਵੇ ਅਰਥ ਕਰਾ ਦਿਆਂਗੇ। ਪੰਡਿਤ ਲਾਲ ਚੰਦ ਹੁਣ ਇਹ ਮੌਕਾ ਆਪਣੇ ਹੱਥੋਂ ਨਹੀਂ ਸੀ ਗਵਾਉਣਾ ਚਾਹੁੰਦਾ। ਉਹ ਛੱਜੂ ਝੀਵਰ ਨੂੰ ਲੈ ਕੇ ਗੁਰੂ ਦਰਬਾਰ ਵੱਲ ਤੁਰ ਪਿਆ। ਭਾਵੇਂ ਕਈ ਵੀਰ ਕਹਿੰਦੇ ਨੇ ਕਿ ਗੁਰੂ ਘਰ ਵਿੱਚ ਵਿਦਿਆ ਪੜ੍ਹਾਈ ਜਾਂਦੀ ਸੀ, ਇਹ ਤਾਂ ਗੱਲ ਠੀਕ ਹੈ, ਪਰ ਗੁਰੂ ਦਰਬਾਰ ਵਿੱਚ ਗੁਰਬਾਣੀ ਜਾਂ ਇਤਿਹਾਸ ਪੜ੍ਹਾਇਆ ਜਾਂਦਾ ਸੀ ਕਿ ਜਾਂ ਉੱਥੇ ਗੀਤਾ ਪੜ੍ਹਾਈ ਜਾਂਦੀ ਸੀ, ਨਾਲੇ ਪੰਜੋਖਰਾ ਸਾਹਿਬ ਦੀ ਧਰਤੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਰਹਿ ਕਿਤਨੇ ਕੁ ਦਿਨ ਨੇ, ਕੇਵਲ 2-3 ਦਿਨ, ਤੇ ਨਾਲੇ ਇਸੇ ਹੀ ਪੰਜੋਖਰਾ ਸਾਹਿਬ ਦਾ ਰਹਿਣ ਵਾਲਾ ਸੀ ਪੰਡਿਤ ਲਾਲ ਚੰਦ, ਤੇ ਇੱਥੇ ਹੀ ਰਹਿਣ ਵਾਲਾ ਸੀ ਜੋ ਇਹ ਵਿਚਾਰਾ ਗਰੀਬ ਛੱਜੂ ਝੀਵਰ ਸੀ। ਜੇ ਭਾਈ ਲਾਲ ਚੰਦ ਨੂੰ ਪਤਾ ਹੁੰਦਾ ਇਸ ਪੰਡਿਤ ਨੂੰ ਕਿ ਇਸ ਗੀਤਾ ਦੇ ਅਰਥ ਇਹ ਛੱਜੂ ਝੀਵਰ ਕਰ ਸਕਦਾ ਹੈ, ਤੇ ਉਹ ਕਦੇ ਵੀ ਨਾ ਉਸਨੂੰ ਲੈ ਕੇ ਆਉਂਦਾ। ਇਤਿਹਾਸ ਕਹਿੰਦਾ ਹੈ ਕਿ ਇਹ ਗੁਰੂ ਘਰ ਲਈ ਆਣ ਕੇ ਸੇਵਾ ਕਰਦਾ ਸੀ, ਘੋੜਿਆਂ ਨੂੰ ਥੋੜਾ ਬਹੁਤਾ ਘਾਹ ਪਾਉਂਦਾ ਸੀ, ਸੇਵਾ ਸ਼ਰਧਾ ਨਾਲ ਕਰਦਾ ਸੀ, ਤੇ ਇਹਨੂੰ ਭਾਗ ਕਿਉਂ ਨਾ ਲੱਗਦੇ। ਕੋਈ ਵੀ ਸੇਵਾ ਕਰੇ ਮੇਰਾ ਪਾਤਸ਼ਾਹ ਉਹਦੀ ਤਕਦੀਰ ਬਦਲ ਦਿੰਦਾ ਹੈ। ਪੰਡਿਤ ਇਸ ਛੱਜੂ ਨੂੰ ਲੈ ਕੇ ਗੁਰੂ ਘਰ ਵੱਲ ਤੁਰ ਪਿਆ। ਹੱਸਦਾ ਹੱਸਦਾ ਗੁਰਦੇਵ ਸਾਹਮਣੇ ਆ ਕੇ ਕਹਿਣ ਲੱਗਾ, ਮਹਾਰਾਜ ਆਹ ਵੀ ਅਰਥ ਕਰ ਸਕਦਾ ਹੈ? ਹਜ਼ੂਰ ਕਹਿੰਦੇ, ਪੰਡਿਤ ਜੀ ਹਾਂ ਹਾਂ, ਇਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਅਰਥ ਕਰ ਸਕਦਾ ਹੈ। ਕਹਿਣ ਲੱਗਾ, ਜੀ ਜੇ ਇਸਨੇ ਅੱਜ ਅਰਥ ਕਰ ਦਿੱਤੇ ਗੀਤਾ ਦੇ, ਤਾਂ ਜਾਣ ਲਓ ਕਿ ਮੈਂ ਸਦਾ ਲਈ ਗੁਰੂ ਨਾਨਕ ਸਾਹਿਬ ਦੇ ਘਰ ਦਾ ਸੇਵਾਦਾਰ ਹੋ ਜਾਵਾਂਗਾ। ਪੰਡਿਤ ਕਹਿਣ ਲੱਗਾ, ਮਹਾਰਾਜ ਚਲੋ ਫਿਰ ਇਸ ਕੋਲੋਂ ਗੀਤਾ ਦੇ ਅਰਥ ਕਰਵਾ ਦਿਓ। ਹਜ਼ੂਰ ਨੇ ਛੱਜੂ ਨੂੰ ਇਸ਼ਨਾਨ ਕਰਵਾਇਆ, ਸੋਹਣੇ ਬਸਤਰ ਪਹਿਨਾਏ ਤੇ ਸਾਹਮਣੇ ਬਿਠਾ ਲਿਆ। ਕਿਹਾ, ਪੰਡਿਤ ਜੀ ਤੁਸੀਂ ਗੀਤਾ ਦੇ ਸਲੋਕ ਪੜੋ, ਇਹ ਰੱਬ ਦਾ ਪਿਆਰਾ ਅਰਥ ਕਰੇਗਾ। ਲੋਕ ਵੇਖ ਰਹੇ ਸਨ। ਪੰਡਿਤ ਨੇ ਜਦ ਸਲੋਕ ਪੜ੍ਹਨੇ ਸ਼ੁਰੂ ਕੀਤੇ, ਉਚਾਰਨ ਕੀਤਾ, ਤਾਂ ਛੱਜੂ ਵਿਚਾਰਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ ਵੇਖ ਰਿਹਾ ਸੀ, ਜਾਂ ਮੇਰੇ ਦਾਤੇ ਦੇ ਹੱਥ ਵਿੱਚ ਜੋ ਛਟੀ ਫੜੀ ਸੀ ਉਸਨੂੰ ਮੇਰੇ ਪਾਤਸ਼ਾਹ ਨੇ ਇਸ ਛੱਜੂ ਝੀਵਰ ਦੇ ਸਿਰ ਉੱਤੇ ਰੱਖ ਦਿੱਤਾ। ਫਿਰ ਕੀ ਹੋਇਆ, ਇਸ ਛੱਜੂ ਝੀਵਰ ਦੇ ਜਨਮਾਂ ਦੇ ਬੰਦ ਕੁਆੜ ਖੋਲ ਦਿੱਤੇ। ਛੱਜੂ ਤਾਂ ਕਿਸੇ ਬੰਦ ਪਾਣੀ ਦੇ ਝਰਨੇ ਵਾਂਗ ਫੁੱਟ ਪਿਆ, ਜਿਵੇਂ ਕੋਈ ਬ੍ਰਹਮ ਗਿਆਨੀ ਤੱਤ ਬੇਤਾ ਬੋਲ ਰਿਹਾ ਹੋਵੇ। ਛੱਜੂ ਝੀਵਰ ਇਸ ਦੇ ਅਰਥ ਕਰਨ ਲੱਗ ਪਿਆ। ਸਾਧ ਸੰਗਤ, ਇਸ ਛੱਜੂ ਝੀਵਰ ਦੇ ਸਾਹਮਣੇ ਪੰਡਿਤ ਲਾਲ ਚੰਦ ਨੇ 20 ਸ਼ਲੋਕ ਪੜ੍ਹੇ। ਭਾਵੇਂ ਕਿ ਅਸੀਂ ਤਾਂ ਮੰਨਦੇ ਹਾਂ ਕਿ ਭਗਵਤ ਗੀਤਾ ਭਗਵਾਨ ਕ੍ਰਿਸ਼ਨ ਜੀ ਦੀ ਰਚਨਾ ਹੈ, ਪਰ ਕੁਝ ਲੋਕ ਇਸ ਨੂੰ ਵੇਦ ਵਿਆਸ ਦੀ ਰਚਨਾ ਵੀ ਮੰਨਦੇ ਹਨ। ਖੈਰ, ਮੈਂ ਇਸ ਪਾਸੇ ਨਹੀਂ ਜਾਵਾਂਗਾ। ਤੱਕੋ ਜੀ, ਜਦ ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ ਤਾਂ ਛੱਜੂ ਝੀਵਰ ਇਸ ਗੀਤਾ ਦੇ ਅਰਥ ਇਉਂ ਕਰਨ ਲੱਗਾ ਜੀ। ਵਿੱਚ ਬਾਗ ਦੇ ਬੈਠ ਕੇ ਬੁਲਬੁਲ ਕਰੇ ਪੁਕਾਰ, ਵਰਖਾ ਕਰ ਦਿਓ ਨਾਮ ਦੀ ਖਿੜ ਜਾਵੇ ਗੁਲਜ਼ਾਰ। ਅਠਵੇਂ ਸਤਿਗੁਰ ਛਟੀ ਸੀਸ ਦੇ ਉੱਪਰ ਧਰ ਦਿੱਤੀ, ਛੱਜੂ ਝੀਵਰ ਉੱਪਰ ਜਾਣੋ ਕਿਰਪਾ ਕਰ ਦਿੱਤੀ। ਗੁਰੂ ਹਰਕ੍ਰਿਸ਼ਨ ਸਾਹਿਬ ਹਰ ਕੋਈ ਸਲਾਹੁੰਦਾ ਹੈ, ਛੱਜੂ ਝੀਵਰ ਗੀਤਾ ਦੇ
ਪੜਦਾ ਗੀਤਾ ਦਿਆਂ ਸਲੋਕਾਂ ਨੂੰ ਸੱਜੂ ਚੀਵਰ ਕਰ ਕਰ ਅਰਥ ਸੁਣਾਵੇ ਲੋਕਾਂ ਨੂੰ ਨਾਲੇ ਪੰਡਤ ਸੁਣਦਾ ਨਾਲੇ ਇਉਂ ਸ਼ਰਮਾਉਂਦਾ ਹੈ ਸੱਜੂ ਚੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ ਜਿਵੇਂ ਰੋੜੇ ਟੁੱਟਾ ਹੋਇਆ ਬਨ ਦਰਿਆਵਾਂ ਦਾ ਜਿਵੇਂ ਉਡਾਲੇ ਸਭ ਕੁਝ ਬੁੱਲਾ ਤੇਜ ਹਵਾਵਾਂ ਦਾ ਸੋਣ ਮਹੀਨੇ ਬੱਦਲ ਜਿਵੇਂ ਛੇਪਰ ਲਾਉਂਦਾ ਹੈ ਸੋਣ ਮਹੀਨੇ ਬੱਦਲ ਜਿਵੇਂ ਛੇਪਰ ਲਾਉਂਦਾ ਹੈ ਛੱਜੂ ਜੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ ਬ੍ਰਹਮ ਗਿਆਨੀ ਤਤ ਬੇਤਾ ਜਿਵੇਂ ਬਾਣੀ ਗਾਉਂਦਾ ਹੈ ਗੁੰਜਲਦਾਰ ਬਜਾਰਤ ਨੂੰ ਛੱਜੂ ਸਲਜਾਉਂਦਾ ਹੈ ਸੁਣ ਸੁਣ ਕੇ ਤੇ ਹਰ ਕੋਈ ਮੁੱਖੋ ਸੁਣ ਸੁਣ ਕੇ ਤੇ ਹਰ ਕੋਈ ਮੂੰਹ ਵਿੱਚ ਉਂਗਲਾਂ ਪਾਉਂਦਾ ਹੈ ਛੱਜੂ ਜੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ ਧੰਨ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕਹਿੰਦੇ ਸਾਰੇ ਨੇ ਜਦ ਗੁੰਗੇ ਦੇ ਮੂੰਹੋਂ ਫੁੱਟ ਫੁੱਟ ਪੈਣ ਫਾਰੇ ਨੇ ਸਤਿਗੁਰ ਤੇਰੇ ਚੋਚਾਂ ਦਾ ਕੋਈ ਅੰਤ ਨਹੀਂ ਆਉਂਦਾ ਹੈ ਸਤਿਗੁਰ ਤੇਰੇ ਚੋਚਾਂ ਦਾ ਕੋਈ ਅੰਤ ਨਹੀਂ ਆਉਂਦਾ ਹੈ ਛੱਜੂ ਜੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ ਜਾਣ ਬੁੱਝ ਕੇ ਪੰਡਿਤ ਸਿੱਧਾ ਪੁੱਠਾ ਪੜਦਾ ਸੀ ਛੱਜੂ ਛਾਵੇ ਤਾਂ ਵੀ ਅਰਥ ਕੋਈ ਨਾ ਅੜਦਾ ਸੀ ਨਹੀਂ ਪੰਡਿਤ ਜੀ ਕਿਉਂ ਨਹੀਂ ਏਦਾਂ ਪਾੜ ਸੁਣਾਉਂਦਾ ਹੈ ਛੱਜੂ ਜੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ ਜਿਸ ਛੱਜੂ ਨੂੰ ਸਾਰੀ ਦੁਨੀਆ ਕਮਲਾ ਕਹਿੰਦੀ ਸੀ ਉਸ ਛੱਜੂ ਦੀ ਅਕਲ ਦੀਆਂ ਪਈ ਦਾਤਾਂ ਦਿੰਦੀ ਸੀ ਵੇਖ ਗੁਰਾਂ ਦੀ ਕਰਨੀ ਵੇਖ ਗੁਰਾਂ ਦੀ ਕਰਨੀ ਨੂੰ ਪੰਡਿਤ ਘਬਰਾਉਂਦਾ ਹੈ ਛੱਜੂ ਜੀਵਰ ਗੀਤਾ ਦੇ ਜਦ ਅਰਥ ਸੁਣਾਉਂਦਾ ਹੈ ਗੁਰੂ ਨਾਨਕ ਦੇ ਘਰ ਨਾਲ ਜਿੰਨਾ ਮੱਥਾ ਲਾਇਆ ਹੈ ਪੰਥ ਜੀਤ ਤੇ ਨਿਰਮਲ ਕੇ ਹਰ ਕੋਈ ਪਛਤਾਇਆ ਜਦ ਛੱਜੂ ਚੀਵਰ ਬੜੇ ਪਿਆਰ ਨਾਲ ਪੰਡਿਤ ਲਾਲ ਚੰਦ ਦੇ ਪੜੇ ਹੋਏ ਸਲੋਕਾਂ ਦਾ ਠੀਕ ਠੀਕ ਜਵਾਬ ਦੇ ਰਿਹਾ ਸੀ ਤੇ ਪੰਡਿਤ ਲਾਲ ਚੰਦ ਜਾਣ ਬੁੱਝ ਕੇ ਗਲਤ ਤਰੀਕੇ ਨਾਲ ਪੁੱਠੇ ਤਰੀਕੇ ਨਾਲ ਪੜਨ ਲੱਗ ਪਿਆ ਲੇਕਿਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਇਸ ਭਾਈ ਛੱਜੂ ਚੀਵਰ ਜੀ ਉੱਤੇ ਸੀ ਉਹ ਕਹਿ ਰਿਹਾ ਸੀ ਪੰਡਿਤ ਜੀ ਇਸ ਤਰ੍ਹਾਂ ਨਾ ਪੜੋ ਇਸ ਤਰੀਕੇ ਨਾਲ ਪੜੋ ਠੀਕ ਤਰੀਕੇ ਨਾਲ ਪੜੋ ਜਦੋਂ ਵੇਖਿਆ ਕਿ ਪੰਡਿਤ ਲਾਲ ਚੰਦ ਨੇ ਕੋਈ ਪੇਸ਼ ਨਹੀਂ ਜਾਰੀ ਤੇ ਉਸਨੇ ਹੱਥ ਜੋੜ ਕੇ ਆਖਿਆ ਮਹਾਰਾਜ ਮੈਂ ਭੁੱਲ ਗਿਆ ਹਾਂ ਉਸਨੇ ਆਪਣੇ ਗਲ ਦਾ ਜਨੇਊ ਉਤਾਰ ਕੇ ਗੁਰੂ ਸਾਹਿਬ ਦੇ ਸਾਹਮਣੇ ਰੱਖ ਦਿੱਤਾ ਮਹਾਰਾਜ ਇਹੋ ਹੀ ਮੇਰੀ ਹੰਕਾਰ ਦੀ ਨਿਸ਼ਾਨੀ ਜਿਹੜੀ ਮੈਨੂੰ ਸੱਚ ਨਹੀਂ ਸੀ ਸਮਝਣ ਦਿੰਦੀ ਹਜ਼ੂਰ ਕਹਿਣ ਲੱਗੇ ਕੋਈ ਗੱਲ ਨਹੀਂ ਪੰਡਿਤ ਲਾਲ ਚੰਦ ਜੀ ਭੁੱਲ ਹਰ ਇੱਕ ਸਕਦਾ ਹੈ ਲੇਕਿਨ ਜਿਹੜੇ ਆਪਣੀ ਭੁੱਲ ਨੂੰ ਸਵੀਕਾਰ ਕਰ ਲੈਂਦੇ ਨੇ ਉਹ ਮਹਾਨ ਲੋਕ ਹੁੰਦੇ ਨੇ ਮੇਰੇ ਪਾਤਸ਼ਾਹ ਦਾ ਉਹ ਪੰਡਿਤ ਲਾਲ ਚੰਦ ਸਦਾ ਲਈ ਸਿੱਖ ਬਣ ਗਿਆ ਤੇ ਗੁਰੂ ਸਾਹਿਬ ਜੀ ਦੇ ਨਾਲ ਰਹਿਣ ਵਾਸਤੇ ਉਹਨੇ ਪਰਣ ਕਰ ਲਿਆ ਇੱਥੋਂ ਹੁਣ ਮੇਰੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਿੱਲੀ ਨੂੰ ਰਵਾਨਾ ਹੋ ਗਏ ਇਸ ਤਰ੍ਹਾਂ ਮੇਰੇ ਪਾਤਸ਼ਾਹ ਨੇ ਇੱਥੇ ਪੰਡਿਤ ਲਾਲ ਚੰਦ ਦਾ ਹੰਕਾਰ ਤੋੜਿਆ ਤੇ ਉਸ ਗਰੀਬ ਜਿਹਨੂੰ ਲੋਕ ਸ਼ੂਦਰ ਤੇ ਨੀਵਾਂ ਸਮਝਦੇ ਸੀ ਉਹਨੂੰ ਮਾਣ ਬਖਸ਼ਿਸ਼ ਕੀਤਾ ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੋਈ ਜਾਤ ਪਾਤ ਨੂੰ ਕੋਈ ਥਾਂ ਨਹੀਂ ਅੱਜ ਵੀ ਜਿਹੜਾ ਸਿੱਖ ਅਖਵਾਏ ਤੇ ਉਹ ਗੁਰੂ ਨਾਨਕ ਸਾਹਿਬ ਦਾ ਸਿੱਖ ਲੇਕਿਨ ਉਹ ਜਾਤਾਂ ਪਾਤਾਂ ਦੇ ਬੰਧਨਾਂ ਵਿੱਚ ਬੱਝ ਕੇ
ਉਹ ਕਿਸੇ ਨੂੰ ਨੀਵਾਂ ਦੱਸਦਾ ਹੋਵੇ ਉਹ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕਦੇ ਵੀ ਪ੍ਰਵਾਨ ਨਹੀਂ ਹੋ ਸਕਦਾ। ਸੋ ਇਸ ਤਰ੍ਹਾਂ ਮੇਰੇ ਪਾਤਸ਼ਾਹ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਇੱਥੋਂ ਅੱਗੇ ਦਿੱਲੀ ਨੂੰ ਚਲੇ ਗਏ। ਇਹ ਮੇਰਾ ਪੂਰਾ ਪ੍ਰਸੰਗ ਪੜ੍ਹਨ ਵਾਸਤੇ, ਇਤਿਹਾਸ ਪੜ੍ਹਨ ਵਾਸਤੇ ਜੋ ਮੈਂ ਆਪ ਜੀ ਦੇ ਸਾਹਮਣੇ ਬੇਨਤੀ ਕੀਤੀ ਹੈ। ਇਹ ਮੇਰੀ ਕਿਤਾਬ ਕਵੀ ਸ਼੍ਰੀ ਰਮਜਾਂ ਵਿੱਚ ਲਿਖਿਆ ਹੋਇਆ ਹੈ, ਆਪ ਸੰਗਤਾਂ ਦੇ ਸਾਹਮਣੇ ਹੈ, ਪੜ੍ਹ ਕੇ ਆਪ ਲਾਹ ਪ੍ਰਾਪਤ ਕਰ ਸਕਦੇ ਜੇ ਜੀ। ਬਹੁਤ ਸਾਰੀਆਂ ਭੁੱਲਾਂ ਮੇਰੇ ਕੋਲ ਬੋਲਦਿਆਂ ਹੋ ਗਈਆਂ ਹੋਣਗੀਆਂ, ਸੋ ਅਣਜਾਣ ਸਮਝ ਕੇ ਮੁਆਫ ਕਰ ਦੇਣਾ ਜੀ। ਵਾਹਿਗੁਰੂ ਕਿਰਪਾ ਕਰੇ, ਜਿਵੇਂ ਗੁੰਗੇ ਕੋਲੋਂ ਅਰਥ ਪਾਤਸ਼ਾਹ ਨੇ ਕਰਵਾਏ ਸੀ, ਆਪਣੇ ਘਰ ਦੀ ਸੇਵਾ ਪਾਤਸ਼ਾਹ ਲੈਂਦਾ ਰਹੇ, ਹੋਈਆਂ ਭੁੱਲਾਂ ਦੀ ਮੁਆਫ਼ੀ ਦਿੰਦੇ ਹੋਏ। ਆਓ ਜੀ ਪਿਆਰ ਨਾਲ ਸਰਬੱਤ ਮਾਈ ਭਾਈ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।